ਅੰਦਰੂਨੇ ਸ਼ਹਿਰ ਸਰਾਏ ਆਲਮਗੀਰ ਵਿੱਚ 2 ਮਾਹ ਕਬਲ 60 ਲੱਖ ਰੁਪਏ ਦੀ ਮਾਲੀਅਤ ਨਾਲ ਬਣਾਈ ਜਾਣ ਵਾਲੀ ਸੜਕ ਖੰਡਾ ਚੌਕ ਦਾ ਸਿਵਲ ਹਸਪਤਾਲ ਇੱਕੀ ਬਾਰਿਸ਼ ਨਾਲ ਟੁੱਟ ਫੁੱਟ ਦਾ ਸ਼ਿਕਾਰ ਹੋ ਗਈ ਹੈ। ਇਹ ਸੜਕ ਸਰਾਏ ਆਲਮਗੀਰ ਦੀ ਇੱਕ ਅਹਿਮ ਸੜਕ ਸੀ ਜਿਹਨੂੰ ਸਕੂਲ, ਕਾਲਜ ਤੇ ਸਿਵਲ ਹਸਪਤਾਲ ਦੀ ਵਜ੍ਹਾ ਤੋਂ ਐਮਰਜੈਂਸੀ ਰੋਡ ਵੀ ਕਿਹਾ ਜਾਂਦਾ ਸੀ, ਲੇਕਿਨ ਬਦਕਿਸਮਤੀ ਦੇ ਨਾਲ ਇੱਕ ਅਹਿਮ ਤੇ ਰਸ਼ ਅਵਰ ਰੋਡ ਇਤਨੀ ਹਸਤਾ ਹਾਲ ਬਣਾਈ ਗਈ ਕਿ ਇੱਕੀ ਬਾਰਿਸ਼ ਨਾਲ ਟੁੱਟ ਫੁੱਟ ਗਈ। ਆਹਰ ਕਿਉਂ 2 ਮਹੀਨੇ ਕਬਲ ਰੋਡ ਬਣੀ ਹੈ, ਇੱਕ ਪਹਿਲੀ ਬਾਰਿਸ਼ ਨਾਲ ਇਸਦੀ ਹਾਲਤ ਤੁਹਾਡੇ ਸਾਹਮਣੇ ਹੈਗੀ, ਤਸਵੀਰ ਤੁਸੀਂ ਲੈ ਲਈ ਹੈ। ਮੇਨ ਵਜ੍ਹਾ ਨਾਕਸ ਮਟੀਰੀਅਲ ਸਹੀ, ਇਸਦਾ ਕੰਮ ਨਹੀਂ ਹੋਇਆ। ਇਸ ਚਾਹੀਦਾ ਸੀ ਉਹਨਾਂ ਨੂੰ ਸਿਰ ਪਹਿਲੇ ਇਸਦੀ ਮਿੱਟੀ ਬਿਠਾਉਣਾ, ਰੂਲੇ ਵਗੈਰਾ ਫੇਰ ਕੇ ਇਹਨਾਂ ਸਰਸਰੀ ਦੀ ਲੁੱਕ ਪਾ ਕੇ ਬਜਰੀ ਪਾ ਕੇ ਲੁੱਕ ਪਾ ਛੁੜੀ ਉੱਪਰ 60 ਲੱਖ ਰੁਪਈਆ ਹੈ। ਅਤੇ ਮੇਰੇ ਖਿਆਲ 'ਚ 1 ਕਿਲੋਮੀਟਰ ਜਗ੍ਹਾ ਨਹੀਂ ਸਾਰੀ, ਇਹ ਫੁਰਦ ਫੁਰਦੀ ਹੋਇਆ, ਹੋਰ ਕੀ ਹੋਇਆ। 60 ਲੱਖ ਮਾਲੀਅਤ ਨਾਲ ਬਣਾਈ ਜਾਣ ਵਾਲੀ ਇਹ ਰੋਡ ਸਿਰਫ ਚੰਦ ਹੀ ਦਿਨ 'ਚ ਹਸਤਾ ਹਾਲੀ ਦਾ ਸ਼ਿਕਾਰ ਹੋ ਗਈ ਹੈ, ਆਹਰ ਇਸ ਦੀ ਕੀ ਵਜ੍ਹਾ ਹੈ? ਕੈਮਰਾਮੈਨ ਆਯਮ ਦੇ ਨਾਲ ਅਰਸ਼ਦ ਸੀਨਾ, ਆਪਣਾ ਨਿਊਜ਼, ਸਰਾਏ ਆਲਮਗੀਰ।